ਬੜੇ ਮਸ਼ਹੂਰ ਸਿੰਗਰ ਇਵੈਂਟ ਆਉਂਦਾ ਆ, ਸਾਰੀ ਜਨਤਾ ਪਾਗਲ ਹੁੰਦੀ ਹੈ। ਦਾਰੂ ਪੀਤੀ, ਯਾਰ ਦੋਸਤ ਇਕੱਠੇ ਹੋਏ, ਪੈਸਾ ਸਪੈਂਡ ਕਰਨਾ, ਕੱਪੜੇ ਸੋਹਣੇ ਪਾਉਣੇ, ਮੇਕਅਪ ਲਾਉਣਾ, ਸੂਟ ਸਲਵਾਰ ਕਮੀਜ਼, ਦਿਸ ਐਂਡ ਦੈਟ, ਫੋਟੋਆਂ ਖਿੱਚਣੀਆਂ, ਵੀਡੀਓਜ਼ ਬਣਾਉਣੀਆਂ। ਇਵੈਂਟ ਤੇ ਜਾ ਕੇ ਰੌਲਾ ਪਾਓ, ਰੱਪਾ ਪਾਓ, ਨੱਚੋ ਟੱਪੋ। ਇੱਕ ਨਾ ਅੰਦਰ ਰਸ਼ ਆਉਂਦਾ ਆ, ਐਕਸਾਈਟਮੈਂਟ, ਜੋਏ ਆਉਂਦਾ ਆ। ਲੜਦੇ ਵੀ ਆ, ਫਲਰਟ ਵੀ ਕਰਦੇ ਆ, ਰੋਂਦੇ ਵੀ ਆ। ਇਵੈਂਟ ਫਿਨਿਸ਼ ਹੋਇਆ 2 ਦਿਨਾਂ ਬਾਅਦ, ਓਹੋ ਯਾਰ ਹੁਣ ਮੈਂ ਉਦਾਂ ਦਾ ਫੀਲ ਨਹੀਂ ਕਰਦਾ। ਹੁਣ ਉਹਦੇ ਦਿਮਾਗ ਦੇ ਵਿੱਚ ਮੈਮਰੀਜ਼ ਚੱਲਦੀਆਂ ਪਈਆਂ ਉਹ ਨਾਈਟ ਦੀਆਂ, ਸੋ ਉਹਨੂੰ ਪਤਾ ਵੀ ਨਹੀਂ ਲੱਗਿਆ ਕਿੱਦਾਂ ਉਹ ਐਕਸਾਈਟਮੈਂਟ ਤੇ ਉਹਦਾ ਜਿਹੜਾ ਹੁਣ ਗ੍ਰਾਫ ਗਿਆ ਹੈ, ਲਾਈਫ ਦਾ ਪਾਰਟ ਬਣ ਗਿਆ ਹੈ ਵਿਦਆਊਟ ਯੋਰ ਕੰਸੈਂਟ। ਇਹ ਸਿੰਗਰ ਐਸਕੇਪ ਪਲਾਨ ਨਹੀਂ ਹੈਗਾ, ਇਹ ਜਿੱਦਾਂ ਤੁਸੀਂ ਫੀਲ ਕਰਦੇ ਆ ਉਹ ਐਸਕੇਪ ਪਲਾਨ। ਇਮੋਸ਼ਨਸ ਤੁਹਾਡੇ ਤੇ ਹੈਵੀ ਆ, ਉਹ ਐਸਕੇਪ ਪਲਾਨ ਆ। ਤੁਹਾਡੇ ਥਾਟਸ ਤੁਹਾਡੇ ਤੇ ਹੈਵੀ ਆ, ਉਹ ਐਸਕੇਪ ਪਲਾਨ ਆ। ਤੁਹਾਡੀ ਇਮੈਜੀਨੇਸ਼ਨ ਐਸਕੇਪ ਪਲਾਨ ਆ। ਮੌਤ ਦਾ ਡਰ, ਮੌਤ ਨਾਲ ਜੀਣਾ, ਤੁਹਾਡੀ ਇੰਟਿਊਟਿਵਨੈਸ। ਮੈਂ ਬੜਾ ਇੰਟਿਊਟਿਵ ਆ, ਮੇਰਾ ਧਰਮ, ਤੁਹਾਡਾ ਕਲਚਰ, ਮੈਂ ਉਹਨੂੰ ਉਸ ਤੋਂ ਵੱਖਰਾ ਆ। ਇਹ ਗਰੁੱਪ ਨਾਲ ਐਸੋਸੀਏਟ ਕਰਦਾ ਆ, ਐਸਕੇਪ ਪਲਾਨ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਾਸਟ ਵੀਕ ਆਪਾਂ ਗੱਲ ਕੀਤੀ ਸੀ ਕਿ ਹਿਊਮਨ ਵਰਸਸ ਮਸ਼ੀਨ। ਇਜ਼ਨਟ ਇਟ ਵੈਰੀ ਇੰਟਰਸਟਿੰਗ that we are the one who gave birth to the machines, yet we are the one struggling. My question is, are we not smart enough to understand all that? I'm sure we are, because look at it, what we have accomplished, right? But when you go deep discussion with yourself about all these struggles, then you will see the link up is linking back to you with the thought that you have in your head. Our problem here, it starts from one thought, and one thought gives birth to another one. ਉਹ ਬਰਥ ਕਰਦੇ ਕਰਦੇ ਲੱਖਾਂ ਹਜ਼ਾਰਾਂ ਕਰੋੜਾਂ 'ਚ ਗੱਲ ਪਹੁੰਚ ਜਾਂਦੀ ਹੈ। And that is where our struggle lies. Last week when I put forward some questions that was related to the fact, ਜਿਹੜਾ ਮੈਂ ਕਨੈਕਟ ਕਰ ਸਕਿਆ ਸੀਗਾ, ਟੌਪਿਕ ਕੀਤਾ ਸੀ ਕੰਡੀਸ਼ਨਿੰਗ ਵਾਲਾ। ਕੰਡੀਸ਼ਨਿੰਗ ਤੋਂ ਗੱਲ ਸ਼ੁਰੂ ਹੋ ਕੇ ਮੈਂ ਇੱਥੇ ਪਹੁੰਚਿਆ ਕਿ ਜਿਹੜੇ ਪ੍ਰੋਗਰਾਮਿੰਗ ਆ, ਮਸ਼ੀਨਸ ਦੇ ਵਿੱਚ ਵੀ ਤਾਂ ਪ੍ਰੋਗਰਾਮਿੰਗ ਹੈਗੀ ਆ। ਜੇ ਮੈਕੈਨਿਜ਼ਮ ਸੇਮ ਆ ਤਾਂ ਫਿਰ ਅਸੀਂ ਜ਼ਿਆਦਾ ਕਿਉਂ ਸਟਰਗਲ ਕਰ ਰਹੇ ਹਾਂ? ਕੀ ਮਸ਼ੀਨ ਸਟਰਗਲ ਕਰਦੀਆਂ? ਮਸ਼ੀਨਸ ਕਿੱਦਾਂ ਕੰਮ ਕਰਦੀਆਂ? ਇਨਸਾਨ ਕਿੱਦਾਂ ਕੰਮ ਕਰਦੇ ਆ? ਦੋਨਾਂ ਨੂੰ ਇਕੱਠਿਆਂ ਨੂੰ ਕੰਪੈਰੀਜ਼ਨ ਕਰਕੇ ਵੇਖਿਆ ਸੀ। ਜਦੋਂ ਆਪਾਂ ਇਹ ਗੱਲ ਕੀਤੀ ਸੀਗੀ ਕਿ ਜੇ ਇੱਕ ਸੌਫਟਵੇਅਰ ਖਰਾਬ ਹੁੰਦਾ ਆ ਤਾਂ ਉਹਦੀ ਇੱਕ ਨਵੀਂ ਅਪਡੇਟ ਆਉਂਦੀ ਹੈ, ਉੱਦਾਂ ਹੀ ਇੱਕ ਨਿਊ ਵੇ ਆਫ ਲਿਵਿੰਗ ਦੀ ਮੈਂ ਗੱਲ ਕੀਤੀ ਸੀਗੀ। ਜਦੋਂ ਨਿਊ ਵੇ ਆਫ ਲਿਵਿੰਗ ਦੀ ਮੈਂ ਗੱਲ ਕੀਤੀ ਸੀ ਤਾਂ ਉਦੋਂ ਮੈਂ ਇੱਥੇ ਵੀ ਪਹੁੰਚਿਆ ਸੀਗਾ ਕਿ ਕਿੱਦਾਂ ਅਸੀਂ ਆਪਣੇ ਰੋਗ ਨੂੰ, ਉਹਨੂੰ ਪਛਾਣਨਾ ਵੀ ਨਹੀਂ ਚਾਹੁੰਦੇ, ਫਿਕਸ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ, ਕਿ ਕਿੱਦਾਂ ਉਹ ਰੋਗ ਕਿਹੜਾ ਆ ਕਿ ਜਿਹੜਾ ਅਸੀਂ ਇਹਨਾਂ ਚੀਜ਼ਾਂ ਤੋਂ ਭੱਜ ਰਹੇ ਹਾਂ। ਜੇ ਅਸੀਂ ਬਹਿ ਕੇ ਡੀਪ ਡਿਸਕਸ਼ਨ ਕਰੀਏ ਇਸ ਚੀਜ਼ ਦੀ ਤਾਂ ਆਈ ਐਮ ਪ੍ਰੀਟੀ ਸ਼ੋਰ ਦੈਟ ਯੂ ਵਿਲ ਗੈਟ ਟੂ ਸੀ ਕਿ ਜਿਹੜੇ ਤੁਹਾਡੇ escape plans ਆ, ਉਸ ਨੂੰ ਸੋਚਣ ਦੀ ਮੈਂ ਗੱਲ ਨਹੀਂ ਕੀਤੀ, ਉਹਨੂੰ ਸਿਰਫ ਅਬਜ਼ਰਵ ਕਰਨ ਦੀ ਗੱਲ ਕੀਤੀ ਆ। ਜਦ ਵੀ ਆਪਾਂ ਕੋਈ ਚੀਜ਼ ਸੋਚਦੇ ਆ ਨਾ ਤਾਂ ਇਹ ਸੋਚਣ ਨਾਲ ਇੱਕ ਆਈਡੀਆ ਬਣ ਜਾਂਦਾ ਆ। ਮੈਂ ਆਈਡੀਆ ਦੇ ਵਿੱਚ ਨਹੀਂ ਜਾਣਾ ਚਾਹੁੰਦਾ ਹੈਗਾ, ਇਹ ਚੀਜ਼ ਨੂੰ ਮੈਂ ਅਬਜ਼ਰਵ, ਇਹਨੂੰ ਮੈਂ ਫੇਸ ਕਰਨਾ ਚਾਹੁੰਦਾ ਹਾਂ। ਫੇਸ ਤਾਂ ਸਿਰਫ ਮੈਂ ਉੱਦਾਂ ਹੀ ਕਰ ਸਕਦਾ ਕਿ ਜੇ ਮੇਰੇ ਵਿੱਚ ਕੋਈ ਥਾਟਸ ਨਹੀਂ ਹੋਣਗੇ, ਮਾਈ ਮਾਈਂਡ ਇਜ਼ ਟੋਟਲੀ ਕੁਆਇਟ। ਵੈਨ ਆਈ ਸੇ ਕੁਆਇਟ, ਉਹ ਕੁਆਇਟ ਮਾਈਂਡ ਦੇ ਵਿੱਚ ਕੁਛ ਵੀ ਨਹੀਂ ਚੱਲ ਰਿਹਾ ਹੈਗਾ। ਇਹ ਮੈਨੂੰ ਯਕੀਨਨ ਲੱਗਦਾ ਆ ਕਿ ਉਹਦੇ ਵਿੱਚੋਂ ਤੁਹਾਨੂੰ ਕੁਛ ਨਾ ਕੁਛ ਇੱਦਾਂ ਦਾ ਲੱਭੂਗਾ ਜਿਹੜਾ ਅੱਜ ਤੱਕ ਤੁਸੀਂ ਕਦੇ ਵੇਖ ਹੀ ਨਹੀਂ ਸਕੇ। ਸਾਇਲੈਂਟ ਮਾਈਂਡ ਇਜ਼ ਵਰਥ ਮੋਰ ਦੈਨ ਮਿਲੀਅਨ ਵਰਡਸ, ਬਿਕੋਜ਼ ਉਹਦੇ ਵਿੱਚ ਉਹ ਸਟਰੈਂਥ ਹੁੰਦੀ ਹੈ ਜਿਹੜਾ ਤੁਹਾਨੂੰ ਕੁਛ ਇੱਦਾਂ ਹੀ ਚੀਜ਼ ਦੇਵੇਗਾ ਜਿਹੜੀ ਕਿ ਅੱਜ ਤੱਕ ਉਹ ਪਹਿਲਾਂ ਕਦੇ ਹੋ ਹੀ ਨਹੀਂ ਸਕੀ। ਵੀ ਆਰ ਨਾਟ ਗੋਣਾ ਗੈਟ ਅਵੇ ਫਰੋਮ ਦ ਟੌਪਿਕ। escape plans ਹੁੰਦੇ ਕੀ ਆ? ਸੋ ਜਦੋਂ ਮੈਂ escape plan ਦੀ ਗੱਲ ਕਰਦਾ ਹਾਂ ਤਾਂ ਸਮਝ ਆ ਹੀ ਜਾਂਦਾ ਹੈ ਕਿ ਇੱਕ ਪਲਾਨ ਜੋ ਉੱਥੋਂ ਭੱਜਣ ਲਈ ਬਣਾਇਆ ਜਾਂਦਾ ਆ, escape ਕਰਨ ਵਾਸਤੇ ਜਿਹੜਾ ਪਲਾਨ ਬਣਿਆ ਉਹਨੂੰ escape plan ਕਹਿੰਦੇ ਆ। ਪਰ ਸਾਈਕੋਲੋਜੀਕਲ ਲਾਈਫ ਦੇ ਵਿੱਚ ਅਸੀਂ ਜਿਹੜੇ ਸਾਡੇ escape plans ਆ, ਇਹ ਸਾਡੇ ਕੋਲ ਇੱਦਾਂ ਸਾਡੇ ਦਿਮਾਗ 'ਚ ਬੈਠੇ ਹੋਏ ਆ ਕਿ ਸਾਨੂੰ ਇਹਨਾਂ ਬਾਰੇ ਪਤਾ ਹੀ ਨਹੀਂ ਹੈਗਾ। ਸੋ ਵਾਟ ਡੂ ਵੀ ਡੂ? ਇੱਕ ਇਮੋਸ਼ਨ ਸਾਡੇ ਵਿੱਚ ਹੁੰਦਾ ਆ ਜੋ ਸਾਡੇ ਥਾਟ ਨੇ ਬਣਾਇਆ ਹੁੰਦਾ ਆ। ਉਹ ਕੁਝ ਵੀ ਹੋ ਸਕਦਾ ਆ ਕਿ ਤੁਸੀਂ ਖੁਸ਼ ਹੋਣਾ ਚਾਹੁੰਦੇ ਹੋ, ਤੁਸੀਂ ਸੈਟਿਸਫਾਈਡ ਹੋਣਾ ਚਾਹੁੰਦੇ ਹੋ। ਪਹਿਲੀ ਗੱਲ ਤਾਂ ਇਹ ਸੋਚਣ ਵਾਲੀ ਹੈ ਕਿ ਜੇ ਖੁਸ਼ ਹੋਣਾ ਇਜ਼ escape plan ਐਜ਼ ਵੈਲ, ਕਿ ਜਿਹੜਾ ਕੋਈ ਥਾਟ ਦੇ ਨਾਲ ਰਿਲੇਟਡ ਚੀਜ਼ ਆ, ਇੱਕ escape plan ਹੀ ਲੱਗੂਗਾ, ਕਿਉਂਕਿ ਉਹਦੇ ਵਿੱਚ ਥਾਟ ਆਇਆ ਹੋਇਆ। ਥਾਟ ਕਦੇ ਪਿਓਰ ਨਹੀਂ ਹੋ ਸਕਦਾ, ਉਹਦੀ ਇੰਟੈਂਸ਼ਨਸ ਕਦੇ ਸਹੀ ਨਹੀਂ ਹੋ ਸਕਦੀਆਂ। ਜਦੋਂ ਵੀ ਸਾਡਾ ਥਾਟ ਕਿਸੇ ਚੀਜ਼ ਦੇ ਵਿੱਚ ਆਊਗਾ, ਇਹ ਉਹਦੇ ਵਿੱਚ ਸਾਡੀ ਕੁਛ ਨਾ ਕੁਛ ਸੈਲਫਿਸ਼ਨੈਸ ਹੁੰਦੀ ਹੀ ਹੁੰਦੀ ਹੈ। ਗੱਲ ਸਿਰਫ ਇਹੀ ਹੈ ਕਿ ਉਸ ਥਾਟ ਤੋਂ ਲੈ ਕੇ ਜਦੋਂ ਅਸੀਂ ਖੁਸ਼ ਹੋਣਾ ਚਾਹੁੰਦੇ ਹਾਂ, ਉਹ ਖੁਸ਼ ਹੋਣ ਦੇ ਚੱਕਰਾਂ ਵਿੱਚ ਅਸੀਂ ਕੀ ਪਲੈਨਿੰਗ ਕਰਦੇ ਹਾਂ, ਪਲੋਟਿੰਗ ਕਰਦੇ ਹਾਂ, ਉਹ ਕਈ ਵਾਰੀ ਸਾਨੂੰ ਅਸੀਂ ਕੌਨਸ਼ੀਅਸਲੀ ਵੀ ਨਹੀਂ ਕਰਦੇ ਹੈਗੇ। ਉਹ ਸਾਡੀ ਇੱਕ ਹੈਬਿਟ ਬਣੀ ਹੁੰਦੀ ਹੈ। ਉਹ ਹੈਬਿਟ ਜਦੋਂ ਬਣੀ ਹੁੰਦੀ ਹੈ, ਸਾਨੂੰ ਪਤਾ ਵੀ ਨਹੀਂ ਲੱਗਦਾ ਹੈਗਾ ਕਿ ਅਸੀਂ ਕੀ ਕੁਛ ਕਰੀ ਜਾਂਦੇ ਹਾਂ। ਉਹਦੀ ਹੈਲਪ ਨਾਲ ਅਸੀਂ ਰਿਐਲਿਟੀ ਦੇ ਵਿੱਚੋਂ ਭੱਜਦੇ ਹਾਂ। ਹੁਣ ਜਦ ਮੈਂ ਕਹਿ ਰਿਹਾ ਕਿ ਤੁਹਾਨੂੰ ਪਤਾ ਵੀ ਲੱਗਦਾ ਕਿ ਤੁਸੀਂ ਉਹਨੂੰ ਚੀਜ਼ ਨੂੰ ਇੱਕ ਹੈਬਿਟ ਬਣਾ ਲੈਂਦੇ ਹੋ, ਪਰ ਇਹ ਸਾਨੂੰ ਚਾਹੀਦੇ ਕਿਉਂ ਹੈ? ਇਹਦੇ ਵਿੱਚ ਐਸੀ ਕੀ ਚੀਜ਼ ਹੈ ਕਿ ਜਿਹੜੀ ਇਹ ਸਾਡੀ ਇੱਕ ਹੈਬਿਟ ਬਣ ਜਾਂਦੇ ਆ? ਵਾਈ ਡੂ ਵੀ ਨੀਡ ਦਮ? ਫਸਟ ਆਫ ਆਲ ਵੀ ਹੈਵ ਨੋ ਕੰਟਰੋਲ ਓਵਰ ਦਮ। ਕੰਟਰੋਲ ਕਿੱਦਾਂ ਹੋਊ? ਜੇ ਸਾਡਾ ਥਾਟ ਦੇ ਉੱਪਰ ਕੰਟਰੋਲ ਨਹੀਂ ਹੈਗਾ ਤਾਂ ਇਹਦੇ ਉੱਪਰ ਕੰਟਰੋਲ ਕਿੱਦਾਂ ਹੋਊਗਾ?
ਸਾਨੂੰ ਡਿਸਟਰੈਕਟ ਕਰਨ ਵਾਸਤੇ, ਸਾਡੇ ਮਾਈਂਡ ਨਾਲ ਝੂਠ ਬੋਲਣ, ਡਿਸੀਵ ਕਰਨ ਵਾਸਤੇ। ਅਸੀਂ ਜਦੋਂ ਜ਼ਿੰਦਗੀ ਨੂੰ ਫੇਸ ਨਹੀਂ ਨਾ ਕਰਦੇ ਤਾਂ ਉਹਦੇ ਲਈ ਅਸੀਂ ਸ਼ਾਰਟਕਟ ਲੈਂਦੇ ਹਾਂ ਕਿ ਇਹ ਕਰ ਨਿਕਲਾਂਗੇ ਤਾਂ ਅਸੀਂ ਅੱਗੇ ਵੱਧ ਜਾਵਾਂਗੇ, ਜੇ ਅਸੀਂ ਇਹ ਕਰਾਂਗੇ ਤਾਂ ਠੀਕ ਹੋ ਜਾਵਾਂਗੇ। ਪਰ ਰਿਐਲਿਟੀ ਜੋ ਹੈ ਉਹ ਰਿਐਲਿਟੀ ਤੋਂ ਦੂਰ ਲੈ ਕੇ ਜਾਂਦੇ ਆ, ਰਿਐਲਿਟੀ ਤੋਂ ਬਹੁਤ ਦੂਰ ਲੈ ਕੇ ਜਾਂਦੇ ਆ। ਇੱਕ ਐਗਜ਼ਾਮਪਲ ਆ, ਜੋ ਤੁਸੀਂ ਵੇਖਦੇ ਹੀ ਹੋਣੇ ਹੋ ਸਾਰੇ ਜਾਣੇ, ਕਿ ਇੱਕ ਕੋਈ ਸਿੰਗਰ ਦਾ ਇਵੈਂਟ ਆਉਂਦਾ ਆ, ਬੜੇ ਮਸ਼ਹੂਰ ਸਿੰਗਰ ਆ ਜਿਨ੍ਹਾਂ ਦਾ ਵੀ ਕੋਈ ਇਵੈਂਟ ਆਉਂਦਾ ਆ, ਸਾਰੀ ਜਨਤਾ ਪਾਗਲ ਹੁੰਦੀ ਹੈ। 1 ਮਹੀਨੇ ਪਹਿਲਾਂ, 2 ਹਫ਼ਤੇ ਪਹਿਲਾਂ, 2 ਦਿਨ ਪਹਿਲਾਂ ਇੱਕ ਐਕਸਾਈਟਮੈਂਟ ਆ ਜਾਂਦੀ ਹੈ ਕਿ ਉਹ ਹੋ ਵੀਕਐਂਡ 'ਤੇ ਨਾ ਆਪਾਂ ਬਾਹਰ ਜਾਣਾ ਆ ਅਤੇ ਆਹ ਸਿੰਗਰ ਨੇ ਆਉਣਾ ਆ ਅਤੇ ਫਲਾਣਾ ਕਰਨਾ ਆ। ਅਸੀਂ ਯਾਰਾਂ ਦੋਸਤਾਂ ਨੂੰ ਕਾਲ ਕਰਦੇ ਹਾਂ, ਬੁਲਾਉਂਦੇ ਹਾਂ, ਆ ਜਾਓ ਛੇਤੀ ਆ ਜਾਓ, ਆਹ ਕਰੀਏ, ਉਹ ਕਰੀਏ, ਇਹ ਕਰੀਏ। ਆਪਾਂ ਪੈਸੇ ਸਪੈਂਡ ਕਰਦੇ ਹਾਂ, ਦਾਰੂ ਲੈ ਕੇ ਆਉਂਦੇ ਹਾਂ, ਇਕੱਠੇ ਹੁੰਦੇ ਹਾਂ, ਛੁੱਟੀਆਂ ਲੈਂਦੇ ਹਾਂ ਕਿ ਹਾਂ ਜੀ ਇੱਕ ਇਵੈਂਟ ਵੇਖਣ ਜਾਣਾ ਆ। ਐਕਸਾਈਟਮੈਂਟ ਆਉਂਦੀ ਹੈ, ਇੱਕ ਰੇਜ਼ ਇਹੋ ਜਿਹਾ ਹੁੰਦਾ ਆ ਕਿ ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਅਸੀਂ ਉਹਦੇ ਵਿੱਚ ਕਿੰਨੇ ਡੁੱਬੇ ਹੋਏ ਹਾਂ। ਦਾਰੂ ਪੀਤੀ, ਯਾਰ ਦੋਸਤ ਇਕੱਠੇ ਹੋਏ, ਗੁੱਡ ਚੀਜ਼ ਹੈ ਗੈਟ ਟੂਗੈਦਰ ਹੋਣੀ, ਇਕੱਠੇ ਬਹਿਣਾ, ਦਿਸ ਐਂਡ ਦੈਟ, ਪੈਸਾ ਸਪੈਂਡ ਕਰਨਾ, ਕੱਪੜੇ ਸੋਹਣੇ ਪਾਉਣੇ, ਮੇਕਅਪ ਲਾਉਣਾ, ਸੂਟ ਸਲਵਾਰ ਕਮੀਜ਼, ਦਿਸ ਐਂਡ ਦੈਟ, ਉਹ ਕੁਛ ਪਾ ਕੇ ਜਾਣਾ, ਫੋਟੋਆਂ ਖਿੱਚਣੀਆਂ, ਵੀਡੀਓਜ਼ ਬਣਾਉਣੀਆਂ। ਇੱਕ ਚੰਗਾ ਲੱਗਦਾ ਆ। ਇਵੈਂਟ 'ਤੇ ਜਾਈਦਾ, ਇਵੈਂਟ 'ਤੇ ਜਾ ਕੇ ਰੌਲਾ ਪਾਓ, ਰੱਪਾ ਪਾਓ, ਨੱਚੋ ਟੱਪੋ, ਇੱਕ ਨਾ ਅੰਦਰ ਰਸ਼ ਆਉਂਦਾ ਆ, ਐਕਸਾਈਟਮੈਂਟ, ਜੋਏ ਆਉਂਦਾ ਆ, ਅਤੇ ਲੜਦੇ ਵੀ ਹੈ, ਫਲਰਟ ਵੀ ਕਰਦੇ ਆ, ਅਤੇ ਕੁਛ ਰੋਂਦੇ ਵੀ ਹੈ। ਹੁਣ ਇਵੈਂਟ ਫਿਨਿਸ਼ ਹੋਇਆ, ਆਪਣੇ ਆਪਣੇ ਘਰਾਂ ਨੂੰ ਗਏ, ਅਗਲੇ 2-4 ਦਿਨ ਸਾਨੂੰ ਉਹ ਬੜਾ ਚਾਅ ਜਿਹਾ ਰਹਿੰਦਾ ਆ ਕਿ ਹੈ ਨਾ ਇਵੈਂਟ 'ਤੇ ਗਏ ਸੀ, 4 ਦਿਨ ਗੱਲਾਂ ਹੁੰਦੀਆਂ, ਯਾਰ ਦੋਸਤ ਆਪਸ 'ਚ ਗੱਲਾਂ ਕਰ, ਫੋਟੋ ਖਿੱਚੀ ਹੁੰਦੀ, ਆਪਾਂ ਅਪਲੋਡ ਕਰਦੇ ਹਾਂ, ਸਾਰਾ ਕੁਛ ਹੀ ਹੋ ਰਿਹਾ। ਪਰ 2 ਦਿਨਾਂ ਬਾਅਦ, 3 ਦਿਨਾਂ ਬਾਅਦ ਉਹ ਜਿਹੜੀ ਐਨਰਜੀ ਹੈ ਉਹਨੇ ਡਾਊਨ ਤਾਂ ਜਾਣਾ ਹੀ ਹੈ ਨਾ। ਉਹ ਜਿਹੜੀ ਐਕਸਾਈਟਮੈਂਟ ਹੈਗੀ ਸੀਗੀ ਹੁਣ ਤਾਂ ਫਿਨਿਸ਼ ਹੋ ਗਿਆ। ਇਨਸਾਨ ਹੀ ਹੈ, ਜੇ ਅਸੀਂ escape ਪਲਾਨ 'ਤੇ ਚੱਲ ਰਹੇ ਹਾਂ, ਪਰ ਇਹ ਇਨਸਾਨ ਨੂੰ ਨਹੀਂ ਲੱਗਦਾ ਕਿ ਦਿਸ ਇਜ਼ ਐਨ escape ਪਲਾਨ। ਉਹਨੂੰ ਲੱਗਦਾ ਹੈ ਕਿ ਇੱਕ ਨੋਰਮਲ ਇਵੈਂਟ ਆ, ਸਾਨੂੰ ਖੁਸ਼ ਹੋਣਾ ਚਾਹੀਦਾ ਆ। 2 ਦਿਨਾਂ ਬਾਅਦ ਐਕਸਾਈਟਮੈਂਟ ਥੱਲੇ ਗਈ, ਫੋਟੋਆਂ ਵੇਖਣ ਲੱਗ ਗਿਆ, ਓਹੋ ਯਾਰ ਹੁਣ ਮੈਂ ਉੱਦਾਂ ਦਾ ਫੀਲ ਨਹੀਂ ਕਰਦਾ। ਨੋਰਮਲ ਲਾਈਫ 'ਚ ਗਿਆ, ਉੱਥੇ ਜਾ ਕੇ ਕੰਮ ਕਰਨ ਲੱਗ ਗਿਆ। ਹੁਣ ਉਹਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਆ, ਜਿਹੜੀ ਮੈਂ ਗੱਲ ਕਰਦਾ ਆ, ਮੈਮਰੀਜ਼ ਚੱਲਦੀਆਂ ਪਈਆਂ, ਕਿਹੜੀ ਚੀਜ਼ ਦੀਆਂ, ਉਹ ਨਾਈਟ ਦੀਆਂ, ਉਹ ਫੋਟੋਜ਼ ਵੇਖਦਾ ਆ। ਉੱਦਾਂ ਦੀ ਲਾਈਫ ਫਿਰ ਐਕਸਾਈਟਮੈਂਟ ਜੀਣੀ ਚਾਹੁੰਦਾ ਆ, ਪਰ ਹੁਣ ਨੋਰਮਲ ਲਾਈਫ ਦੇ ਵਿੱਚ ਉਹਨੂੰ ਪਤਾ ਹੀ ਨਹੀਂ ਹੈਗਾ ਕਿ ਕਿੱਦਾਂ ਮੈਂ ਐਕਸਾਈਟਡ ਹੋਵਾਂ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜੋ ਚੀਜ਼ ਹੋਈ, ਉਹ 2-3 ਦਿਨ ਜੋ ਤੁਹਾਡੇ ਐਕਸਾਈਟਮੈਂਟ ਹੋਈ, ਤੁਹਾਨੂੰ ਪਤਾ ਵੀ ਨਹੀਂ ਲੱਗਿਆ ਕਿੱਦਾਂ ਉਹ ਐਕਸਾਈਟਮੈਂਟ ਅਤੇ ਉਹਦਾ ਜਿਹੜਾ ਡਾਊਨ ਗ੍ਰਾਫ ਗਿਆ ਆ ਉਹਦਾ, ਉਹ ਤੁਹਾਡਾ ਇੱਕ ਨਾ ਲਾਈਫ ਦਾ ਪਾਰਟ ਬਣ ਗਿਆ ਵਿਦਆਊਟ ਯੋਰ ਕੰਸੈਂਟ। ਸਾਨੂੰ ਇਸ ਚੀਜ਼ ਦਾ ਪਤਾ ਵੀ ਨਹੀਂ, ਆ ਹੈਬਿਟ ਹੈਜ਼ ਗੋਟਨ ਇਨ ਟੂ ਯੂ ਵਿਦਆਊਟ ਯੋਰ ਕੰਸੈਂਟ, ਵਿਦਆਊਟ ਯੂ ਨੋਇੰਗ। ਤੁਸੀਂ ਐਕਸਾਈਟਡ ਹੋ ਰਹੇ ਹੋ, ਕਿਹੜੀ ਚੀਜ਼ ਲਈ ਐਕਸਾਈਟਡ ਹੋ ਰਹੇ ਹੋ? ਇੱਕ ਇਵੈਂਟ 'ਤੇ ਜਾਣ ਵਾਸਤੇ, ਸਿੰਗਰ ਨੂੰ ਵੇਖਣ ਵਾਸਤੇ, ਉਹਦੀ ਸ਼ਕਲ ਵੇਖਣ ਵਾਸਤੇ, ਜਾਂ ਨੱਚਣ ਟੱਪਣ ਵਾਸਤੇ, ਜੇ ਯਾਰਾਂ ਦੋਸਤਾਂ ਦੇ ਇਕੱਠੇ ਹੋਣ ਵਾਸਤੇ, ਜਾਂ ਦਾਰੂ ਪੀਣ ਵਾਸਤੇ? ਕਿਸੇ ਚੀਜ਼ ਨੂੰ ਪਹਿਲਾਂ ਪਤਾ ਤਾਂ ਹੋਵੇ ਅਸੀਂ ਐਕਸਾਈਟਡ ਕਿਉਂ ਹੋ ਰਹੇ ਹਾਂ। ਫਿਰ ਇਹ ਵੇਖੋ ਕਿ ਇੱਕ ਵਾਰ ਕੀਤਾ, ਫਿਰ ਅਸੀਂ ਦੂਜੀ ਵਾਰ ਵੀ ਉਹ ਕਰਦੇ ਹਾਂ, ਫਿਰ ਤੀਜੀ ਵਾਰ ਵੀ ਕਰਦੇ ਹਾਂ। ਹੌਲੀ ਹੌਲੀ ਜਿਹੜੀ ਸਾਡੀ ਇੱਕ ਉਹ ਚੀਜ਼ ਨੂੰ ਪਾਉਣ ਦੀ ਖੁਆਇਸ਼ ਹੈ, ਉਹ ਚੀਜ਼ ਨੂੰ ਹਮੇਸ਼ਾ ਉਸ ਸਟੇਟ ਵਿੱਚ ਰਹਿਣਾ, ਜਿਹੜਾ ਐਕਸਾਈਟਮੈਂਟ ਦੀ ਸਟੇਟ ਆ, ਜਿਹੜੀ ਉਹ ਕਿੱਕ ਆਉਂਦੀ ਆ ਤੁਹਾਨੂੰ, ਜਿਹੜਾ ਤੁਹਾਨੂੰ ਰਸ਼ ਆਉਂਦਾ ਆ, ਜਿਹੜਾ ਤੁਹਾਨੂੰ ਐਕਸਾਈਟਮੈਂਟ ਦਾ ਜੋਏ ਆਉਂਦਾ ਆ, ਉਹਦੇ ਲਈ ਫਿਰ ਤੁਸੀਂ ਜਿਉਂਦੇ ਹੋ। ਨੋਰਮਲ ਲਾਈਫ ਦੇ ਵਿੱਚ ਤੁਹਾਨੂੰ ਮੀਨਿੰਗ ਨਹੀਂ ਪਤਾ ਉਸ ਚੀਜ਼ ਦਾ, ਬਿਕੋਜ਼ ਨੋਰਮਲ ਲਾਈਫ ਦੇ ਵਿੱਚ ਤੁਸੀਂ ਬਹੁਤ ਸਵੇਰੇ ਉੱਠਣਾ, ਕੰਮ 'ਤੇ ਜਾਣਾ। ਇਹ ਕਿੱਦਾਂ ਹੋ ਜਾਂਦਾ ਆ ਕਿ ਅਸੀਂ ਇੱਕ ਉਸ ਚੀਜ਼ ਲਈ ਫਿਰ ਜਿਉਣ ਲੱਗ ਜਾਂਦੇ ਹਾਂ, ਵੀਕਐਂਡ ਵਾਸਤੇ ਜਿਉਣ ਲੱਗ ਜਾਂਦੇ ਹਾਂ। ਇਹਦਾ ਮੈਂ ਸਿਰਫ ਇੱਕ ਨੋਰਮਲ ਐਗਜ਼ਾਮਪਲ ਦਿੱਤੀ ਹੈ, ਕਿਉਂਕਿ ਅੱਜ ਟਰੈਂਡ ਚੱਲਦਾ ਆ, ਬੜੇ ਵੱਡੇ ਸ਼ੋਅ ਹੁੰਦੇ ਆ, ਸਿੰਗਰ ਆਉਂਦੇ ਆ, ਤਾਂ ਕਰਕੇ ਮੈਂ ਗੱਲ ਕੀਤੀ ਹੈ। ਪਰ ਇਹਦੀ ਰੂਟ ਕਾਜ਼ ਹੋਰ ਕਿਹੜੇ ਇੱਦਾਂ ਦੇ escape plans ਅਸੀਂ ਆਪਣੇ ਦਿਮਾਗ ਦੇ ਵਿੱਚ ਪਾਏ? ਇਹ ਸਿੰਗਰ escape plan ਨਹੀਂ ਹੈਗਾ, ਇਹ ਜਿੱਦਾਂ ਤੁਸੀਂ ਫੀਲ ਕਰਦੇ ਆ ਉਹ escape plan ਆ। ਤੁਹਾਡੇ ਇਮੋਸ਼ਨਸ ਤੁਹਾਡੇ 'ਤੇ ਹੈਵੀ ਆ, ਉਹ escape plan ਆ। ਤੁਹਾਡੇ ਥੋਟਸ ਤੁਹਾਡੇ 'ਤੇ ਹੈਵੀ ਆ, ਉਹ escape plan ਆ। ਤੁਸੀਂ ਥੋਟਸ ਨੂੰ ਲੈ ਕੇ ਉੱਦਾਂ ਸੋਚ ਕੇ ਉੱਥੋਂ ਭੱਜਦੇ ਹੋ, ਤੁਹਾਡੀ ਇਮੈਜੀਨੇਸ਼ਨ escape plan ਆ। ਮੌਤ ਦਾ ਡਰ, ਮੌਤ ਨਾਲ ਜੀਣਾ, ਉਹ escape plan ਆ। ਤੁਹਾਡੀ ਇੰਟਿਊਟਿਵਨੈਸ, ਮੈਂ ਬੜਾ ਇੰਟਿਊਟਿਵ ਹਾਂ, escape plan ਆ। ਮੇਰਾ ਧਰਮ escape plan ਆ। ਤੁਹਾਡਾ ਕਲਚਰ, ਮੈਂ ਉਹਨੂੰ ਤੋਂ ਵੱਖਰਾ ਹਾਂ, ਮੈਂ ਇਹਦੇ ਤੋਂ ਵੱਖਰਾ, ਮੈਂ ਇਹ ਗਰੁੱਪ ਨਾਲ ਐਸੋਸੀਏਟ ਕਰਦਾ ਹਾਂ, escape plan ਆ। ਕਿਉਂਕਿ ਤੁਹਾਨੂੰ ਆਪਣੇ ਆਪ ਨਾਲ ਰਹਿਣਾ ਹੀ ਨਹੀਂ ਆ ਰਿਹਾ। ਜਿਹੜੀ ਚੀਜ਼ ਇੱਕ ਥੋਟ ਥਰੂ ਤੁਹਾਡੇ 'ਚ ਆਈ ਹੈ, ਜਿਹੜੀ ਰੀਅਲ ਨਹੀਂ ਨਾ ਹੈਗੀ, that is an escape plan, that is a lie, that something is taking you away from your reality.
ਆਹ ਵੇਖਣ ਵਾਲੀ ਚੀਜ਼ ਆ। I am 100% sure some of you guys gonna say this is a big BS। ਇਹ ਕਿੱਦਾਂ ਕਿਹੜੀ ਗੱਲਾਂ ਕਰੀ ਜਾਂਦੇ ਹੋ? ਤੁਹਾਡਾ ਧਰਮ ਵੀ ਲੈ ਲਿਆ ਸਾਡੇ ਕੋਲੋਂ, ਸਾਡੀ ਇਮੈਜੀਨੇਸ਼ਨ ਵੀ ਲੈ ਲਓ, ਸਾਡੇ ਥੋਟ ਵੀ ਲੈ ਲਓ, ਫਿਰ ਸਾਡੇ 'ਚ ਰਿਹਾ ਕੀ? ਤੁਹਾਨੂੰ ਇਹ ਗੱਲ ਸਮਝਣ ਦੀ ਬਹੁਤ ਜ਼ਰੂਰਤ ਆ ਕਿ ਜਿਹੜਾ ਵੀ ਥੋਟ ਵੱਲੋਂ ਚੀਜ਼ ਬਣੀ ਹੋਈ ਹੈ ਦੈਟ ਇਜ਼ ਨਾਟ ਪਿਓਰ, ਦੈਟ ਇਜ਼ ਨਾਟ ਪਿਓਰ। ਉਹ ਰੀਅਲ ਨਹੀਂ ਹੈਗੀ। ਸਾਹ ਲੈ ਰਹੇ ਹਾਂ, ਰੀਅਲ ਆ। ਥੋਟ ਥੋੜ੍ਹੀ ਹੈ ਕਿ ਹਾਂ ਮੈਂ ਇੱਕ ਥੋਟ ਲਿਆ ਅਤੇ ਹੁਣ ਮੈਂ ਬੰਦ ਕਰ ਲਿਆ, ਸਾਹ ਮਰ ਜਾਓਗੇ। ਦੈਟ ਇਜ਼ ਵਾਟ ਆਮ ਟਾਕਿੰਗ ਅਬਾਊਟ। ਬਾਹਰ ਆਪਾਂ ਜਦੋਂ ਨਿਕਲਦੇ ਹਾਂ ਯੂਨੀਵਰਸ ਵੱਲ, ਸੂਰਜ ਵੱਲ ਵੇਖਦੇ ਹਾਂ, ਰੀਅਲ ਆ, ਬਣਾਇਆ ਥੋੜ੍ਹੀ ਹੈ। ਇਨਸਾਨ ਨੇ ਤਾਂ ਥੋਟ ਨੇ ਥੋੜ੍ਹੀ ਬਣਾਈ ਚੀਜ਼ ਹੈ ਉਹ। ਪਲੀਜ਼ ਡੋਂਟ ਮਿਸਅੰਡਰਸਟੈਂਡ ਮੀ ਵੈਨ ਆਈ ਸੇ ਦ ਥੋਟ ਇਮੈਜੀਨੇਸ਼ਨ। ਇਮੈਜੀਨੇਸ਼ਨ ਜਿਹੜੀ ਚੀਜ਼ ਆ ਸਾਡੇ ਲਈ ਸਭ ਨਾਲੋਂ ਵੱਡੇ ਦੀ ਪਵਾੜੇ ਦੀ ਜੜ੍ਹ ਆ। ਮੈਨੂੰ ਪਤਾ ਆ ਇੱਕ ਜਿਹੜਾ ਆਰਟਿਸਟ ਆ, ਪੇਂਟਰ ਆ, ਜਾਂ ਵੱਡੇ ਵੱਡੇ ਬਿਲਡਿੰਗ ਆਰਕੀਟੈਕਚਰ ਜਿਹੜੇ ਇੰਜੀਨੀਅਰਸ ਹੁੰਦੇ ਆ, ਉਹ ਬਿਲਡਿੰਗਸ ਬਣਾਉਣ ਵਾਸਤੇ ਉਹਨਾਂ ਦੀ ਇਮੈਜੀਨੇਸ਼ਨ ਦੀ ਲੋੜ ਪੈਂਦੀ ਹੈ। ਮਿਊਜ਼ਿਕ ਵਾਲੇ ਆ, ਗਾਣੇ ਬਣਾਉਣ ਵਾਲੇ ਆ, ਇਮੈਜੀਨੇਸ਼ਨ ਦੀ ਲੋੜ ਪੈਂਦੀ ਹੈ, ਪਰ ਦੇ ਆਰ ਪ੍ਰੋਫੈਸ਼ਨਲਸ। ਨੋਰਮਲ ਇਨਸਾਨ ਜਿਹੜਾ ਸਾਈਕੋਲੋਜੀਕਲ ਲਾਈਫ ਦੇ ਵਿੱਚ ਇਮੈਜੀਨੇਸ਼ਨ ਲੈ ਕੇ ਆਉਂਦਾ ਹੈ, ਸੋਚਦਾ ਕੀ ਹੈ, ਅੱਜ ਮੈਂ ਇੱਥੇ ਬੈਠਾ ਅਤੇ ਕੱਲ੍ਹ ਨੂੰ ਮੈਂ ਆਹ ਕਰੂੰਗਾ, ਚਾਹੋ ਮੈਂ ਅਮੀਰ ਹੋ ਗਿਆ, ਅਤੇ ਦਿਮਾਗ ਦੇ ਵਿੱਚ ਘੋੜੇ ਭਜਾਈ ਜਾਣਾ। ਮੈਂ ਇਹਦੇ ਬਾਰੇ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ। ਆਈ ਵਿਲ ਸਪੀਕ ਅਬਾਊਟ ਇਟ ਨੈਕਸਟ ਵੀਕ। ਮੈਨੂੰ ਲੱਗਦਾ ਆ ਜਿਹੜੇ ਮੈਂ ਸਟੈਪ ਦੇ ਨਾਲ ਇਹ ਐਪੀਸੋਡ ਸਿੱਟ ਰਿਹਾ ਨਾ, ਇਹਦੇ ਵਿੱਚ ਸਿਰਫ ਇਹੀ ਹੈ ਕਿ ਮੈਂ ਇਹਨਾਂ ਨੂੰ ਜੋੜ ਰਿਹਾ ਨਾਲ, ਕਿ ਜੋੜ ਕੇ ਸਮਝ ਆ ਜਾਏ ਆਪਾਂ ਨੂੰ। ਜਦ ਆਪਾਂ ਇਹਨਾਂ ਗੱਲਾਂ ਦੇ ਵਿੱਚ ਪੈਂਦੇ ਹਾਂ, ਜਦ ਅਸੀਂ ਸਮਝਦੇ ਹਾਂ ਕਿ ਇੱਕ ਥੋਟ ਨਾਲ ਲਿਆਈ ਗਈ ਚੀਜ਼ ਇੱਕ escape ਪਲਾਨ ਆ ਜਿਹੜਾ ਸਾਨੂੰ ਆਪਣੀ ਰਿਐਲਿਟੀ ਤੋਂ ਲੈ ਕੇ ਜਾਂਦਾ ਆ। ਨਾਨਕ ਪਾਤਸ਼ਾਹ ਹੋਏ ਨੇ, ਉਹਨਾਂ ਨੇ ਇੱਕ ਪਲ ਦੀ ਗੱਲ ਕੀਤੀ, ਇੱਕ ਦਮ ਦੀ ਗੱਲ ਕੀਤੀ ਹੈ। ਮੈਂ ਕਿਸੇ ਦਾ ਨਾਂ ਲੈ ਕੇ ਕੁਛ ਨਾ ਮੈਂ ਪ੍ਰਮੋਟ ਨਹੀਂ ਕਰਨਾ ਚਾਹੁੰਦਾ, ਬਿਕੋਜ਼ ਉਹ ਫਿਰ ਥੋੜ੍ਹੀ ਰਿਲੀਜੀਅਸ ਗੱਲ ਹੋ ਜਾਂਦੀ ਹੈ। ਮੈਂ ਉਹ ਧਰਮ ਨਾਲ ਜੁੜਦੀ ਆ ਅਤੇ ਮੈਂ ਇਹਨਾਂ ਚੀਜ਼ਾਂ ਦੂਰ ਹਾਂ ਥੋੜ੍ਹਾ ਜਿਹਾ। ਇੱਕ ਦਮ ਦੀ ਜ਼ਿੰਦਗੀ ਹੈ, ਆਹ ਜ਼ਿੰਦਗੀ ਹੈ, ਇੱਕ ਸਾਹ ਦੀ ਜ਼ਿੰਦਗੀ ਹੈ। ਸਾਹ ਦੇ ਵਿੱਚ ਤੁਸੀਂ ਕੀ ਵੇਖਿਆ ਉਹਦੀ ਜ਼ਿੰਦਗੀ ਹੈ। escape ਪਲਾਨ ਦੀ ਜ਼ਿੰਦਗੀ ਨਹੀਂ ਹੈਗੀ। ਰਿਐਲਿਟੀ ਤੋਂ ਭੱਜਣਾ ਜ਼ਿੰਦਗੀ ਨਹੀਂ ਹੈਗੀ। ਦਿਮਾਗ ਦੇ ਵਿੱਚ ਸੋਚਣਾ ਜ਼ਿੰਦਗੀ ਨਹੀਂ ਹੈਗੀ। ਘਰੇ ਆ ਕੇ ਥੱਕ ਕੇ ਦਾਰੂ ਪੀਣਾ ਜ਼ਿੰਦਗੀ ਨਹੀਂ ਹੈਗੀ। ਉਹ ਮੈਂ ਤਾਂ ਨਹੀਂ ਕਰਦਾ ਕਿ ਇਸ ਗੁੱਡ ਔਰ ਬੈਡ, ਮੈਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਦਾਰੂ ਚੰਗੀ ਹੈ, ਮਾੜੀ ਹੈ, ਤੁਸੀਂ ਸ਼ਰਾਬੀ ਹੁੰਦੇ ਹੋ ਕਿ ਨਹੀਂ ਹੁੰਦੇ, ਤੁਸੀਂ ਪੀ ਰਹੇ ਹੋ, ਪਰ ਉਹਦੇ ਪਿੱਛੇ ਵਜ੍ਹਾ ਕੀ ਹੈ? ਜੇ ਵਜ੍ਹਾ ਦਾ ਤੁਹਾਨੂੰ ਪਤਾ ਹੋਵੇ ਨਾ, ਜੇ ਇਮੇਜ ਆਪਣੀ ਮੁੱਕੀ ਹੋਵੇ ਆਪਣੇ ਦਿਮਾਗ ਦੇ ਵਿੱਚ ਆਪਣੀ ਕਿ ਸਾਡੀ ਤਾਂ ਇਮੇਜ ਹੈ ਹੀ ਨਹੀਂ ਕੋਈ, ਤਾਂ escape plans ਦੀ ਲੋੜ ਹੀ ਨਹੀਂ ਪੈਂਦੀ। Yes, you can live without escape plans. Yes, you can live without thoughts. You can live without imagination. They are everything that takes you away from the reality. Yes, you can live without it. That is just created by your thought. If you have no control over your thought's gonna tell you that you need some happiness. You're very sad today because ਫਲਾਣਾ ਬੰਦਾ has not been nice to you. ਜਦ ਤੁਹਾਡੀ ਇਮੇਜ ਮੁੱਕੀ ਹੋਈ ਹੈ ਆਪਣੇ ਦਿਮਾਗ ਦੇ ਵਿੱਚ, no thought ਪ੍ਰੋਸੈਸ ਨਹੀਂ ਹੈਗਾ ਤੁਹਾਡੇ ਦਿਮਾਗ ਦੇ ਵਿੱਚ, ਤੁਸੀਂ ਆਪਣੇ ਬਾਰੇ ਕੋਈ ਸੋਚਦੇ ਹੀ ਨਹੀਂ ਹੈਗੇ। ਸੋਚਣ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਰੋਟੀ ਨਹੀਂ ਖਾਣੀ, ਰੋਟੀ ਖਾਓ, ਪਰ ਮੈਂ ਇੱਦਾਂ ਦਿਸ ਮੈਂ ਦੈਟ, ਉਹ ਹੈ ਹੀ ਨਹੀਂ, ਤਾਂ ਤੁਹਾਨੂੰ ਕਿਸੇ ਨਾਲ ਕੀ ਫਰਕ ਪੈਂਦਾ ਆ? ਰਿਐਲਿਟੀ ਦੇ ਵਿੱਚ ਰਵੋਗੇ। ਜਿਹੜੀ ਦਿਮਾਗ 'ਚ ਚੱਲਦੀ ਉਹ ਰਿਐਲਿਟੀ ਨਹੀਂ ਹੈਗੀ। ਦਿਸ ਇਜ਼ ਜਸਟ ਅ ਸਟੇਟ ਆਫ ਯੂਰ ਮਾਈਂਡ ਦੈਟ ਇਜ਼ ਵੈਰੀ ਕਰਪਟ। ਆਈ ਟੈਲ ਯੂ ਦੈਟ ਵੀ ਆਰ all very similar, all have the same consciousness, just need to observe what we are seeing, not abstracting, not ਉਹਨੂੰ ਸੋਲਿਊਸ਼ਨ ਲੱਭ ਰਹੇ ਉਹਦੇ। ਜਦੋਂ ਵੀ ਹੀ ਕੋਈ ਚੀਜ਼ ਵੇਖਦੇ ਹਾਂ, ਸਿਆਪਾ ਤਾਂ ਉੱਥੇ ਹੀ ਪੈ ਜਾਂਦਾ ਜਦੋਂ ਵੇਖਣ ਸਾਰ ਅਸੀਂ ਉਹਦੇ ਸੋਲਿਊਸ਼ਨ ਲੱਭਦੇ ਹਾਂ। ਜਦ ਇੱਕ ਸਿੰਪਲ ਜਿਹੀ ਗੱਲ ਆ ਕਿ ਜੇ ਤੁਹਾਡੇ ਦਿਮਾਗ ਦੇ ਵਿੱਚ ਕੋਈ ਥੋਟ ਚੱਲ ਹੀ ਨਹੀਂ ਰਿਹਾ, ਸਾਰਾ ਦਿਨ ਜੇ ਕੰਮ ਵੀ ਕੀਤਾ ਅਤੇ ਕੰਮ ਕੀਤਾ, ਮੈਂ ਹੁਣ ਨਾ ਉਹ ਚੀਜ਼ਾਂ ਨਹੀਂ ਕਹਿਣਾ ਚਾਹੁੰਦਾ ਕਿ ਹਾਂ ਉਹ ਜਿਹੜੇ ਬਾਬੇ ਹੁੰਦੇ ਆ ਉਹ ਬੜੇ ਨਾ ਵਧੀਆ ਅਵਸਥਾ ਦੇ ਵਿੱਚ ਹੁੰਦੇ ਆ ਅਤੇ ਉਹ ਇੱਦਾਂ, ਨੋ ਈਵਨ ਮੈਡੀਟੇਸ਼ਨ, ਈਵਨ ਚੈਂਟਿੰਗ ਦਾ ਗੋਡਸ ਨੇਮ, ਦੇ ਆਰ ਜਸਟ ਯੂ escape plans bro, come on। ਇੱਕ ਥੋਟ ਥੋਟ ਨੇ ਤੁਹਾਨੂੰ ਕਹਿ ਤਾ ਕਿ ਤੂੰ ਰੱਬ ਦਾ ਨਾਮ ਜਪ ਲੈ ਅਤੇ ਇਹਦੇ ਨਾਲ ਤੇਰਾ ਭਲਾ ਹੋ ਜਾਊਗਾ। ਉਹ ਥੋਟ ਥੋਟ ਕਿੱਥੋਂ ਆਇਆ ਆ? ਥੋਟ ਤੇਰੇ ਦਿਮਾਗ ਨੇ ਤੈਨੂੰ ਦਿੱਤਾ ਆ, ਕਾਹਦੇ ਲਈ? ਮੇਕ ਯੂ ਫੀਲ ਬੈਟਰ। ਹੁਣ ਕੀ ਹੋਇਆ, ਤੂੰ 4 ਦਿਨ ਰੱਬ ਦਾ ਨਾਂ ਜਪਿਆ, ਮਹੀਨਾ ਜਪਿਆ, ਸਾਲ ਜਪਿਆ, ਪਰ ਫਰਕ ਕੋਈ ਨਹੀਂ ਪਿਆ, ਕਿਉਂਕਿ ਦਿਮਾਗ 'ਚ ਮੈਕੈਨਿਜ਼ਮ ਸਹੀ ਨਹੀਂ ਹੈਗਾ। ਸ਼ੁਰੂ ਕੀਤਾ ਸੀਗਾ ਜਿਹੜੇ ਚੀਜ਼ ਲਈ, ਉਹ ਚੀਜ਼ ਤਾਂ ਮਿਲ ਹੀ ਨਹੀਂ ਰਹੀ, ਬਿਕੋਜ਼ ਮੈਕੈਨਿਜ਼ਮ ਸਹੀ ਨਹੀਂ ਹੈਗਾ। ਜਿੰਨਾ ਚਿਰ ਸਾਡੇ ਦਿਮਾਗ ਦੇ ਵਿੱਚ ਇਹ ਇਮੇਜਿਸ ਨਹੀਂ ਮੁੱਕਦੀਆਂ, ਜਿੰਨਾ ਚਿਰ ਸਾਡੇ ਦਿਮਾਗ ਦੇ ਵਿੱਚ ਇਹ ਥੋਟ ਨਹੀਂ ਨਾ ਮੁੱਕਦਾ, ਉਹਨਾਂ ਚਿਰ ਇਹ ਐਂ ਹੀ ਚੱਲੀ ਜਾਣਾ ਕੰਮ। ਬੰਦਾ ਗੁੱਸੇ ਹੁੰਦਾ, ਬੰਦਾ ਇੱਕ ਰਿਵੈਂਜਫੁਲ ਹੋ ਜਾਂਦਾ। ਕਿਉਂ ਹੁੰਦਾ ਆ?
ਗੁੱਸਾ ਕਿਉਂ ਹੁੰਦਾ ਬੰਦਾ? ਕਿਉਂਕਿ ਮੇਰੀ ਦਿਮਾਗ ਦੇ ਵਿੱਚ ਇਹ ਮੇਰੀ ਇਮੇਜ ਆ, ਮੈਂ ਤੇਰੇ ਤੋਂ ਵੱਡਾ ਆ, ਤੂੰ ਮੇਰੀ ਇੱਜ਼ਤ ਕਰ। ਜੇ ਇੱਜ਼ਤ ਨਹੀਂ ਕਰੇਗਾ ਤਾਂ ਮੈਂ ਤੇਰੇ ਨਾਲ ਗੁੱਸੇ ਹੋਊਂਗਾ। ਤੇਰੀ ਜ਼ਰੂਰਤ ਕਿਵੇਂ ਪਈ ਮੈਨੂੰ ਗਾਲ ਕੱਢਣ ਦੀ? ਮੈਨੂੰ ਗਾਲ ਕੱਢਣ ਦੀ? ਮੈਂ ਕੌਣ ਆ? ਆਮ ਨੋਬਡੀ। ਜੇ ਇਮੇਜ ਹੈਗੀ ਹੈ ਤਾਂ ਓਬਵੀਅਸਲੀ ਐਵਰੀਵਨ ਕੈਨ ਸੇ ਥਿੰਗਸ ਐਂਡ ਯੂ ਵਿਲ ਗੈਟ ਹਰਟ। ਜੇ ਇਮੇਜ ਨਹੀਂ ਹੈਗੀ ਤਾਂ ਨੋ ਵਨ ਕੈਨ ਟੱਚ ਯੂ। ਇਹ ਆਪਣੇ ਦਿਮਾਗ 'ਚ ਗੱਲ ਪਾ ਲਓ। ਅਸੀਂ ਇਮੈਜਿਨ ਕਰਦੇ ਹਾਂ, ਥੋਟ ਨਾਲ ਹੀ ਇਮੈਜਿਨ ਕਰਦੇ ਹਾਂ। ਥੋਟ ਹੀ ਸਾਨੂੰ ਉਸ ਚੀਜ਼ 'ਤੇ ਲੈ ਕੇ ਜਾਂਦਾ ਆ ਜਿੱਥੇ ਅਸੀਂ ਆਪਣੇ ਦਿਮਾਗ ਦੇ ਵਿੱਚ ਇੱਕ ਸੰਸਾਰ ਬਣਾ ਕੇ ਘੁੰਮੀ ਜਾਂਦੇ ਹਾਂ। ਰਿਐਲਿਟੀ ਤਾਂ ਤੁਹਾਡੇ ਇੱਧਰਲੇ ਪਾਸੇ ਤੁਰੀ ਜਾਂਦੀ ਹੈ, ਖੱਬੇ ਪਾਸੇ। ਤੁਸੀਂ ਕਿੱਥੇ ਹੋ? ਤੁਸੀਂ ਇਸ ਪਾਸੇ ਨੂੰ ਤੁਰੇ ਹੋ। ਇਮੈਜੀਨੇਸ਼ਨ ਨਾਲ ਅਸੀਂ ਕਿੱਥੇ ਕਿੱਥੇ ਪਹੁੰਚ ਜਾਂਦੇ ਹਾਂ। ਇਮੈਜਿਨ ਕਰਕੇ ਹੀ ਫਲਾਣੇ ਨੇ ਮੈਨੂੰ ਫਲਾਣਾ ਕਹਿਤਾ, ਉਹਦੀ ਜ਼ਰੂਰਤ ਕਿਵੇਂ ਪਈ? ਅਸੀਂ ਅੰਦਰ ਅੱਗ ਬਬਲਾ ਪਾਰ ਕਰ ਦਿੰਦੇ ਹਾਂ। ਸਾਡੇ ਤਾਂਡਵ ਮਚ ਜਾਂਦਾ ਅੰਦਰ। ਉਹ ਕਿਉਂ ਪੈਂਦਾ ਆ? ਉਹ ਸਿਰਫ ਇਹਨਾਂ ਗੱਲਾਂ ਕਰਕੇ। ਇੱਕੋ ਹੀ ਗੱਲ ਮੈਂ ਵਾਰ-ਵਾਰ ਕਰਦਾ ਹਾਂ, ਪਲੀਜ਼ ਆਸਕ ਯੂਰਸੈਲਫ ਥੀਸ ਕੁਐਸਚਨਸ। ਦੈਟ ਇਜ਼ ਵਾਟ ਆਮ ਸੇਇੰਗ, ਆਮ ਨੋਟ ਸੇਇੰਗ ਐਨੀਥਿੰਗ ਐਲਸ। ਜੇ ਕੁਐਸਚਨ ਹੀ ਨਾ ਕਰੋਗੇ ਤਾਂ ਬੇੜਾ ਗਰਕ ਹੋਣਾ ਹੀ ਹੋਣਾ। ਇਹ ਮੇਰੇ ਤੋਂ ਨਾ ਲਿਖਾਓ, ਆਪ ਲਿਖ ਲਿਓ। ਇਹ ਬੇੜਾ ਗਰਕ ਹੀ ਹੋਣਾ। ਐਨੀਵੇ, ਅਗਲੇ ਵੀਕ ਆਪਾਂ ਫਿਰ ਗੱਲ ਕਰਦੇ ਹਾਂ। ਗੱਲ ਕਰਾਂਗੇ ਇਮੈਜੀਨੇਸ਼ਨ ਬਾਰੇ, ਕਿੱਦਾਂ ਇਹਨੇ ਸਾਡੀ ਜ਼ਿੰਦਗੀ ਦੇ ਵਿੱਚ ਸਿਆਪੇ ਕ੍ਰੀਏਟ ਕੀਤੇ ਹੋਏ ਆ। ਐਸਕੇਪ ਪਲਾਨਸ ਤੋਂ ਦੂਰ ਭੱਜੋ, ਰਿਐਲਿਟੀ ਨੂੰ ਫੇਸ ਕਰੋ। ਰਿਐਲਿਟੀ ਜਦੋਂ ਫੇਸ ਕਰੋਗੇ ਤਾਂ ਜ਼ਿੰਦਗੀ ਬਹੁਤ ਸੋਹਣੀ ਲੱਗੂਗੀ। ਪਤਾ ਵੀ ਨਹੀਂ ਲੱਗਣਾ ਕਿ ਕਿਹੜੀ ਚੀਜ਼ ਜਿੱਦਾਂ ਆਪ ਹੀ ਬਾਬੇ ਬਣ ਜਾਓਗੇ, ਮੈਨੂੰ ਲਿਖਾ ਲਓ, ਆਪ ਹੀ ਰੱਬ ਬਣ ਜਾਓਗੇ। ਸਾਰਾ ਕੁਛ ਆਪ ਹੀ ਹੋ ਜਾਂਦਾ ਆ। ਆਈ ਐਮ ਨੋ ਬਡੀ ਟੂ ਟੈਲ ਯੂ, ਬਟ ਆਈ ਨੋ ਬਿਕੋਜ਼ ਮੈਨੂੰ ਉਹ ਨਹੀਂ, ਮੈਂ ਨਹੀਂ ਗੱਲ ਕਹਿਣੀ ਹੈਗੀ। ਐਨੀਵੇ, ਸਤਿ ਸ਼੍ਰੀ ਅਕਾਲ।